ਫੜ ਤੇ ਸਹੀ ਨਾ ਇਧਰ ਆ ਆਪਾਂ ਇੱਥੇ ਛੱਡ ਗਏ ਤੂੰ ਕੀੜੀਆਂ ਚੜੀਆਂ ਕਿੱਥੇ? ਝਾੜ ਯਾਰ ਕਿੱਥੇ ਉਹ ਪਿਆ ਕੀੜੀਆਂ ਚੜੀਆਂ ਆ ਜਾਂ ਲਾ ਯਾਰ ਕਿੱਥੇ ਪਿਆ ਉਹ ਸਾਹਮਣੇ ਪਿਆ ਆਕਾਸ਼ ਸਿੰਘ ਨਹੀਂ ਮਜ਼ਾਕ ਨਹੀਂ ਵਾਕਈ ਭੁੱਲ ਗਏ ਆ ਨਹੀਂ ਉਹ ਸਾਹਮਣੇ ਪਿਆ ਮੈਂ ਕਿਹਾ ਸ਼ਾਇਦ ਇੱਧਰ ਪਿਆ ਇੱਧਰ ਤਾਂ ਚੂਹਾ ਆ ਗਿਆ ਸੀ ਥੱਲੇ ਲੈ ਲਓ ਬਣ ਜਾਣਾ ਡਰਾਈਵਰ ਕੋਈ ਨਹੀਂ ਆ ਸਾਲ ਕਿਤੇ ਜਾਵਾ ਆਪਣੇ ਕੀ रोजा शादी अच्छा फिर नहीं सॉरी मैं तो शाम दे 10 बस ठीक है वेख तो अख च मारदा होंदे